जस पंजाबी देखते हुए सारे दर्शकों को मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच पहुंचे ऑन लोकेशन। वी हैव अ वेरी स्पेशल प्रोग्राम तुहाडे लई अज। मेरा फेवरेट टॉपिक तुहाडा भी फेवरेट होना चाहिए। इत्थे दे पोलिटिकल सिस्टम दे विच किस तरह साडी सिख कम्यूनिटी आप दे पैर जमा रही है। हुण तां पैर जमान तो भी अगे गल वध गई है। इत्थे दे जो साडे US कांग्रेस दे विच रिप्रैजेंटेटिव्स हन जो सानू वाशिंगटन DC दे विच रिप्रैजेंट करदे लोकल कम्यूनिटीज़ तो उन्हां दे नाल गल करांगे। आई एम टॉकिंग अबाउट US Congressman Hakeem Jeffries, District 8 of New York, जो कि साउथ ओजन पार्क रिचमंड हिल इस एरिया नू रिप्रैजेंट करदा है वाशिंगटन DC दे विच। उन्हां लई रखिया है सिख कोआर्डिनेशन कमेटी ईस्ट कोस्ट ने एक फंडरेजर एंड मीट एंड ग्रीट प्रोग्राम। ਇਹਦੀ इंपोर्टेंस मैं तुहानू इत्थे ਇਹ ਦੱਸਣਾ ਚਾਹੁੰਦੀ ਹਾਂ कि ਇਹ जो पॉलिटिशियन ਹਨ ਜਦੋਂ ਇਹ ਸਾਡੀ ਕਮਿਊਨਿਟੀ ਲੀਡਰਸ ਦੇ ਨਾਲ ਇਹੋ ਜਿਹੇ ਇੰਟੀਮੇਟ ਸੈਟਿੰਗਸ ਦੇ ਵਿੱਚ ਮਿਲਦੇ ਆ, फेस टू फेस गल करते हैं, उन्होंने हथ मिलाते हैं, उन्होंने बारे पुछते हैं कि तुसी की काम करते हो, कित्थे रहिंदे हो, की तुहाडी नीड्स हैगियां। ਉਹਦੇ ਨਾਲ ਸਾਡੀ ਕਮਿਊਨਿਟੀ ਦਾ ਇੱਕ ਡਾਇਰੈਕਟ ਕਨੈਕਸ਼ਨ ਬਣਦਾ ਹੈ ਇਨ ਪੋਲੀਟੀਸ਼ੀਅਨਸ ਦੇ ਨਾਲ ਜਿਨ੍ਹਾਂ ਨੇ ਵਾਂਸ ਅਗੇਨ ਸਾਨੂੰ ਜਾ ਕੇ ਰਿਪਰੈਜ਼ੈਂਟ ਕਰਨਾ ਹੈ ਇਨ ਵੇਰੀਅਸ ਹਾਊਸਸ ਆਫ ਗਵਰਨਮੈਂਟ। ਭਾਵੇਂ ਉਹ ਤੁਹਾਡੀ ਲੋਕਲ ਸਿਟੀ ਕਾਉਂਸਲ ਹੋਏ, ਭਾਵੇਂ ਉਹ ਸਾਡੀ ਸਟੇਟ ਗਵਰਨਮੈਂਟ ਹਾਊਸ ਹੋਏ, ਔਰ ਲਾਈਕ ਕਾਂਗਰਸਮੈਨ ਹਕੀਮ ਜੈਫਰੀਜ਼ ਵਾਸ਼ਿੰਗਟਨ DC ਦੇ ਵਿੱਚ ਕਾਂਗਰਸ ਦਾ ਹਾਲ ਹੋਏ। ਸੋ ਥੀਸ ਰਿਪਰੈਜ਼ੈਂਟੇਟਿਵ ਆਫ ਆਵਰਸ ਉਹ ਸਾਡੀ ਗੱਲ ਤਦ ਹੀ ਸੁਣਨਗੇ ਜਦੋਂ ਸਾਨੂੰ फेस टू फेस मिल के उन्होंने पता लगेगा साडे इशूज़ की है, साडी पावर की है कम्यूनिटी दी। ते अज इस प्रोग्राम दे विच तुहाडी गल करावांगे विद कांग्रेसमैन हकीम जैफरीज एंड उन्होंने पूछांगे कुछ अहम सवाल जो साडी कम्यूनिटी लई बहुत ही इंपॉर्टेंट हैं अज दी डेट दे विच। फॉर एग्जाम्पल FBI दी 2020 हेट क्राइम स्टैटिस्टिक्स रिपोर्ट रिसेंटली रिलीज़ हुई है एंड ਉਹਦੇ ਵਿੱਚ एंटी सिख क्राइम सब तो ज़्यादा पाया गया इन रिलेशन टू द पॉपुलेशन साइज इन द US। भावें साडी कम्यूनिटी की गिनती घट होए बट जिन्ने हेट क्राइम सिखां दे नाल हुंदे है ਉਹ ਐਫਰੀਕਨ ਅਮਰੀਕਨਸ ਬਾਕੀ ਏਸ਼ੀਅਨਸ ਹਿਸਪੈਨਿਕਸ ਤੋਂ ਵੀ ਵੱਧ ਹੈਗੇ ਪੋਪੂਲੇਸ਼ਨ ਸਾਈਜ਼ ਦੇ ਮੁਤਾਬਿਕ। ਇਹਦੇ ਬਾਰੇ ਹਕੀਮ ਜੈਫਰੀਜ਼ ਨੂੰ ਪੁੱਛਾਂਗੇ। ਵੀ ਵਿਲ ਆਸਕ ਹਿਮ ਅਬਾਊਟ ਬਿਜ਼ਨਸ ਐਂਡ ਐਂਟਰਪ੍ਰੀਨਿਓਰਸ ਬਿਕਾਜ਼ ਸਾਡੀ ਕਮਿਊਨਿਟੀ ਦਾ ਇੱਕ ਹਾਲਮਾਰਕ ਹੈ, ਇੱਕ ਕਾਰਨਰਸਟੋਨ ਹੈ ਕਿ ਸਿੱਖਾਂ ਨੇ ਮਿਹਨਤ ਦੇ ਨਾਲ ਆਪ ਦੇ ਕੰਮ, ਆਪ ਦੇ ਕਾਰੋਬਾਰ ਇੱਥੇ ਵਸਾਏ, ਐਸਟੈਬਲਿਸ਼ ਕੀਤਾ ਆਪਣੇ ਆਪ ਨੂੰ ਆਪਣੇ ਪੈਰਾਂ ਤੇ ਉਹਨਾਂ ਲਈ ਇੱਕ ਡੈਮੋਕ੍ਰੈਟਿਕ ਪਾਰਟੀ ਦੇ ਰਿਪਰੈਜ਼ੈਂਟੇਟਿਵ, ਇੱਕ ਡੈਮੋਕ੍ਰੈਟਿਕ ਐਡਮਿਨਿਸਟ੍ਰੇਸ਼ਨ ਹੋਰ ਕੀ ਕੁਝ ਕਰ ਸਕਦੀ ਹੈ, ਕੀ ਸਾਡੇ ਜੋ ਸਿੱਖ ਐਂਟਰਪ੍ਰੀਨਿਓਰਸ ਹਨ ਉਹਨਾਂ ਦੇ ਫਾਇਦੇ ਦੀ ਗੱਲ ਕਰੂਗੀ ਕੋਈ ਡੈਮੋਕ੍ਰੈਟਿਕ ਰਿਪਰੈਜ਼ੈਂਟੇਸ਼ਨ। ਇਹਦੇ ਬਾਰੇ ਪੁੱਛਾਂਗੇ ਹਕੀਮ ਜੈਫਰੀਜ਼ ਨੂੰ ਬਿਕਾਜ਼ ਵਾਂਸ ਅਗੇਨ ਹਕੀਮ ਜੈਫਰੀਜ਼, ਕਾਂਗਰਸਮੈਨ ਹਕੀਮ ਜੈਫਰੀਜ਼ ਨਾ ਕਿ ਸਿਰਫ ਨਿਊਯਾਰਕ ਡਿਸਟ੍ਰਿਕਟ 8 ਨੂੰ ਕਾਂਗਰਸ ਦੇ ਵਿੱਚ ਰਿਪਰੈਜ਼ੈਂਟ ਕਰਦੇ ਆ ਬਟ ਨਿਊਜ਼ ਤੇ ਰੂਮਰਸ ਕਹਿ ਰਹੇ ਹੈ ਕਿ ਉਹਨਾਂ ਨੂੰ ਡੈਮੋਕ੍ਰੈਟਿਕ ਪਾਰਟੀ ਦੀ ਸਭ ਤੋਂ ਇੰਪੋਰਟੈਂਟ ਪੋਜੀਸ਼ਨ ਮਿਲਣ ਵਾਲੀ ਹੈ। ਆਮ ਟਾਕਿੰਗ ਅਬਾਊਟ ਸਪੀਕਰ ਆਫ ਦਾ ਹਾਊਸ ਜਿਹਦੇ ਵਿੱਚ ਇਸ ਵੇਲੇ ਨੈਂਸੀ ਪਲੋਸੀ ਬੈਠੇ ਹਨ। ਰੂਮਰਸ ਹੈਗੇ ਕਿ ਹਕੀਮ ਜੈਫਰੀਜ਼ ਨੈਕਸਟ ਸਪੀਕਰ ਆਫ ਦਾ ਹਾਊਸ ਬਣਨ ਵਾਲੇ ਤੇ ਇਹਦੇ ਬਾਰੇ ਵੀ ਪੁੱਛਾਂਗੇ ਉਹਨਾਂ ਤੋਂ ਕਿ ਕੀ ਉਹਨਾਂ ਦੀ ਇਹਦੇ ਬਾਰੇ ਰਾਏ ਹੈ ਕਿ ਉਹਨਾਂ ਦੇ ਵਿੱਚ ਤੇ ਨੈਂਸੀ ਪਲੋਸੀ ਦੇ ਵਿੱਚ ਕੋਈ ਟਸਮਸ ਹੋ ਰਹੀ ਹੈ ਔਰ ਆਰ ਦੇ ਵਨ ਟੀਮ। ਸੋ ਇਨ ਸਾਰੀ ਚੀਜ਼ਾਂ ਨੂੰ ਲੈ ਕੇ ਗੱਲ ਕਰਾਂਗੇ ਐਂਡ ਤੁਹਾਡੀ ਗੱਲ ਕਰਾਵਾਂਗੇ ਇੱਥੇ ਪਹੁੰਚੇ ਹੋਏ ਆਪਣੇ ਕਮਿਊਨਿਟੀ ਲੀਡਰਸ, ਆਪਣੇ ਬਿਜ਼ਨਸਮੈਨ ਜੋ ਕਿ ਨਿਊਯਾਰਕ, ਨਿਊ ਜਰਸੀ ਨੂੰ ਰਿਪਰੈਜ਼ੈਂਟ ਕਰ ਰਹੇ, ਕੈਲੀਫੋਰਨੀਆ ਨੂੰ ਰਿਪਰੈਜ਼ੈਂਟ ਕਰਦੇ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕੀ ਪਹੁੰਚੇ। ਐਂਡ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜਾਂਦੇ ਹੋਏ ਇਸ ਤਰ੍ਹਾਂ ਦੇ ਇਵੈਂਟਸ ਕਰਨੇ ਬਹੁਤ ਜ਼ਰੂਰੀ ਹੈ। ਯੈਸ ਸਾਨੂੰ ਲੱਗਦਾ ਹੈ ਕਿ ਟਾਈਮ ਕੱਢ ਕੇ ਆਣਾ ਇਹੋ ਜਿਹੀ ਚੀਜ਼ਾਂ ਤੇ ਤੁਸੀਂ ਕੰਮ ਤੋਂ ਟਾਈਮ ਕੱਢ ਰਹੇ ਹੋ, ਪਰਿਵਾਰ ਤੋਂ ਟਾਈਮ ਕੱਢ ਰਹੇ ਹੋ, ਯੈਸ ਟਾਈਮ ਕੱਢਣਾ ਪੈਂਦਾ ਹੈ। ਅਗਰ ਤੁਸੀਂ ਆਪ ਦੀ ਜਗ੍ਹਾ ਬਣਾਉਣੀ ਹੈ ਤੇ ਐਫਰਟ ਪਾਣੀ ਪੈਂਦੀ ਹੈ, ਇਹੋ ਜਿਹੇ ਇਵੈਂਟਸ ਆਰਗੇਨਾਈਜ਼ ਕਰਨੇ ਪੈਂਦੇ ਹੈ ਤੇ ਇਨ ਪੋਲੀਟੀਸ਼ੀਅਨਸ ਨੂੰ ਦੱਸਣਾ ਪੈਂਦਾ ਹੈ ਕਿ ਸਾਡੀ ਕਮਿਊਨਿਟੀ ਇੱਥੇ ਆ ਕੇ ਸਿਰਫ ਕੰਮ ਕਰਨ ਲਈ, ਪੱਕੇ ਹੋਣ ਲਈ ਨਹੀਂ ਬੈਠੀ ਹੋਈ। ਸਾਡੀ ਕਮਿਊਨਿਟੀ ਨੂੰ, ਸਾਡੀ ਅਗਲੀ ਜਨਰੇਸ਼ਨ ਨੂੰ ਇੱਥੇ ਦੇ ਸਿਸਟਮ ਦੇ ਵਿੱਚ ਜਗ੍ਹਾ ਚਾਹੀਦੀ ਹੈ, ਰਿਪਰੈਜ਼ੈਂਟੇਸ਼ਨ ਚਾਹੀਦੀ ਹੈ। ਪਹਿਲੇ ਉਹ ਸਾਡੀ ਹੱਕ ਦੀ ਗੱਲ ਕਰਨ, ਫਿਰ ਸਾਡੇ ਬੰਦੇ ਉੱਥੇ ਜਾ ਕੇ ਆਪਣੀ ਹੱਕ ਦੀ ਗੱਲ ਕਰਨਗੇ। ਇਹ ਪ੍ਰੋਸੈਸ ਵਨ ਸਟੈਪ ਐਟ ਅ ਟਾਈਮ ਜ਼ਰੂਰ ਸ਼ੁਰੂ ਹੁੰਦਾ ਹੈ, ਐਫਰਟ ਜ਼ਰੂਰ ਲੱਗਦੀ ਹੈ ਬਟ ਇਟ ਇਜ਼ ਵਰਥ ਇਟ ਬਿਕਾਜ਼ ਵਾਂਸ ਅਗੇਨ ਅਸੀਂ ਹੁਣ ਇੱਥੇ ਵਸਦੇ ਹਾਂ, ਸਾਡੇ ਬੱਚਿਆਂ ਨੇ ਇੱਥੇ ਵਸਣਾ ਹੈ ਤੇ ਸਾਡੇ ਕਲਚਰ ਲਈ, ਸਾਡੀ ਕੌਮ ਲਈ ਇੱਥੇ ਸਾਨੂੰ ਜਗ੍ਹਾ ਬਣਾਉਣੀ ਪੈਣੀ ਹੈ ਬਿਕਾਜ਼ ਕਹਾਵਤ ਹੈਗੀ ਇੱਕ, ਕੋਈ ਵੀ ਤੁਹਾਨੂੰ ਤੁਹਾਡੇ ਹੱਕ ਰੱਖ ਕੇ ਨਹੀਂ ਦਿੰਦਾ, ਹੱਕਾਂ ਨੂੰ ਲੈਣਾ ਪੈਂਦਾ ਹੈ, ਹੱਕਾਂ ਲਈ ਲੜਨਾ ਪੈਂਦਾ ਹੈ ਤੇ ਇਹ ਵੀ ਇੱਕ ਕਿਸਮ ਦੀ ਲੜਾਈ ਹੈ। ਆਓ ਮਿਲਦੇ ਹਾਂ ਕਾਂਗਰਸਮੈਨ ਹਕੀਮ ਜੈਫਰੀਜ਼ ਦੇ ਨਾਲ ਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਦੇ ਵੱਖ-ਵੱਖ ਅਹੁਦਿਆਂ ਨਾਲ ਤੇ ਹੋਰ ਇੱਥੇ ਜੋ ਪਹੁੰਚੇ ਸਾਡੀ ਨਿਊਯਾਰਕ, ਨਿਊ ਜਰਸੀ ਦੀ ਕਮਿਊਨਿਟੀ ਤੋਂ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਬ੍ਰੇਕ ਤੋਂ ਬਾਅਦ ਸਾਰੇ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪਹੁੰਚੀਆਂ ਸਾਡੀ ਸਾਰੀ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਨਿਊਯਾਰਕ ਦੇ ਵਿੱਚ। ਫੰਡ ਰੇਜ਼ਿੰਗ ਇਵੈਂਟ ਰੱਖਿਆ ਗਿਆ ਫॉर ਮਿਸਟਰ ਹਕੀਮ ਜੈਫਰੀਜ਼, US Congressman for District 8 right here in New York. I have to ask you, Congressman Jeffries, first and foremost, the FBI 2020 hate crime report was just released. The Sikh community was listed on there as one of the victimized groups. And by population size in the US, they are one of the most attacked communities. As a representative of a constituency right here in New York, Queens being one of them, what is something you would say to the rising hate crimes that are targeting folks that look like us? Well, we stand with the Sikh community in pushing back against hatred and hate crimes and bigotry and intolerance. We know that, unfortunately, following the aftermath of September 11th and over the last 20 years, we've seen the Sikh community be targeted indiscriminately in New York City and throughout the nation. And we're not going to stand for it. New York City is a gorgeous mosaic of people from across the world. And in that tapestry, the Sikh community is an important part of what makes New York City strong and resilient and aspirational to bring about the best for all of us. We know that hate crimes dramatically increased over the last several years, escalated during the previous administration. And in Washington, we're going to make sure that we fight for the resources necessary and the interventions necessary, both amongst the FBI and the Department of Justice, to stamp out intolerance and hatred against every community, but make sure that we are emphasizing the Sikh community because we know it is often indiscriminately targeted. One of the hallmarks of the Sikh community is their hardworking and entrepreneurial nature, as I'm sure you know, representing this district in particular. What would you say to those that are commenting on President Biden's handling of the economy compared to the last 4 years under President Trump? What should a community of entrepreneurs expect from the Democratic Party? Well, we want to make sure that we accomplish two things: that we crush the virus, because the pandemic is not over for any of us until it's over for all of us. And it's created hardships across the board. And New York City, very early on, as you know, suffered tremendously. And we want to continue on a positive trajectory. And President Biden and the administration, Democrats in the House and Senate, have been focusing on doing just that, making sure we crush this virus. At the same time, we want to revive the economy, provide relief and assistance to everyday Americans in every community, including within the Sikh community who've been struggling, but also make sure that we stand up for small businesses, which is the heart and soul of our economy. And I think one of the things to emerge from the pandemic in Washington and throughout America is a greater appreciation for the role that small businesses play in the economy, in economic growth, and in job creation. And we know that within New York City and beyond, the Sikh community as entrepreneurs, as small business members, are incredibly important. And I can say to the Sikh community with all confidence, we're going to lift them up. Talking about lifting up, you know, another kind of a characterization of this community is their fiscally and culturally conservative value system. So, you know, taking that in mind, a lot of members of this community align with more of the right side of the political spectrum. They tend to go Republican, a lot of them. You know, how do you appeal to those members of the community and say, no, the Democratic Party is actually the right party for you? Well, the Democratic Party, I think, is the party that embraces the notion that America is a gorgeous mosaic of people from across the world, of different races, from different regions, different religions. And that is what makes us strong, our diversity being a strength, not a weakness. And so when you think about the future of America, those who want to take us backward have a very narrow vision of America, and far too often my colleagues on the other side of the aisle sometimes view America through that narrow lens. That's not to say that the two-party system is not important. It is. And we should have legitimate debates
about the best way forward. That's important for the future of America as well. But I would say that the Democratic Party embraces the great diversity of every community, and the Sikh community in that regard certainly is at the top of the list. In closing, you're talking about the Democratic Party, so I have to ask, there's a lot of rumors, some are prophesizing your rise to the highest position in the party as a successor to Speaker Nancy Pelosi. You said to us before the interview that power is something that isn't given on a platter. Can you finish the rest of that quote and tell us how you plan to make this prophecy come true, possibly? Well, I'll simply say that one speaker at a time, and we've got a tremendous one in Nancy D'Alessandro Pelosi, and it's been an honor to work closely with her, and an honor to serve as chair of the House Democratic Caucus, which gives me the opportunity to play a leadership role in the House, to work with the broad diversity of what House Democrats represent, and we'll put it in God's hands in terms of what the future looks like. Thank you so much for your time, Congressman. A pleasure. Thank you. I would have different voting rights. I would have a different healthcare system. But what has changed in this country is phenomenal. But it still continues to change. But we need the leadership to do that. Be it the voting rights that we're working right now with, or the ACA, Obamacare that many of us benefited from. I did, my grandmother did, and my mom did. So that's important to us, education. But there are issues, Congressman, that are affecting us, be it serving in the armed forces, school bullying, and of course the business side of it. The great thing about New York and America, as I was mentioning earlier, is that we really are a gorgeous mosaic of people from throughout the world. And our diversity is a tremendous strength. Even though some like to think it's a weakness, our diversity is a strength. And the great John Lewis, who I had an opportunity to serve with when I was in the Congress over the last several years, may he forever rest in peace and power, the great John Lewis would say to us, we may have come over on different ships, but we're all in the same boat now. And that certainly is the case. We're white, we're black, we're Asian, we're Latino, we're Native American, we're Christian, we're Jewish, we're Sikh, we're Muslim, we're men, we're women, we're young, we're older, we're citizens, we're dreamers. Most importantly, we're Americans. And out of many, we are one. And the Sikh community represents that in such a phenomenal way. I know the Sikh community to be hardworking, entrepreneurial, family-oriented, community-centered, spiritually grounded, and you cook great food. That's a wonderful combination. And the strength of the Sikh community contributes to the strength of New York City and the strength of America. And I certainly appreciate that. Appreciate your friendship, appreciate your support. Most importantly, look forward to a long-term, ongoing relationship with all of you, Dr. Singh, and every community leader who is here. I know there's some challenges that the Sikh community has faced over the years, certainly in the aftermath of the tragedy of September 11th. We know the Sikh community was viciously targeted by people, of course, bent on hatred and revenge, and even unaware of who Sikhs are and what Sikhs represent. Connecting you, of course, to events that had nothing to do with the Sikh community. Not that that would have justified any attack, because it would not have. But you were targeted out of hatred and out of ignorance and intolerance, and we are not going to tolerate that. And I want to make it clear that you have a friend in that regard who will stand with you to make sure that you can live free of hatred and bigotry, the type of which we've seen increase over the last several years. And I know the Sikh community continues to be rightfully concerned about. I want to acknowledge, of course, Pat, a great former member of Congress, but once a member of Congress, always a member of Congress.
So he's an honorable gentleman, someone who I always respected when we had the opportunity to overlap, someone who was well respected on both sides of the aisle, on both sides of the Capitol. And thank you, Pat, for connecting me to this amazing community. I know there's some international issues that we want to work through together, and I look forward to that. I tell people all the time that members of the House from New York, of course, have to familiarize themselves with international issues. I said, because you got members of the city council who better have a foreign policy perspective, and the state legislature, because we represent people from throughout the world. And I tell people all the time, I said, if you ever get a chance to travel the world, that is amazing. And I hope to be able to do that some more. But if you can't travel the world, just come to Brooklyn and Queens and you'll see the world. And that certainly is the case with the Sikh community and your vibrance and your presence, particularly in parts of southern Brooklyn that I'm privileged to represent, and of course, here in Queens, in Richmond Hill, in Flushing, and throughout this great county as well. So I look forward to the opportunity to answer a few questions that you may have. And I know our time together this morning is short, but I look forward to this being the beginning of a long relationship. And as I mentioned to a few of the leaders earlier today, as soon as I get back to Washington, my first official act will be to join the Sikh caucus. And I'm looking forward to doing that. So God bless you, God bless the Sikh community, and God bless the United States of America. ਸਾਰਿਆਂ ਨੂੰ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪਹੁੰਚੇ ਹਾਂ ਲੌਂਗ ਆਈਲੈਂਡ ਸਿਟੀ 5 ਸਟਾਰ ਬੈਂਕੁਏਟ ਦੇ ਵਿੱਚ, ਤੇ ਇੱਥੇ ਸਾਡੀ ਕਮਿਊਨਿਟੀ ਇਕੱਠੀ ਹੋਈ ਹੈ ਇੱਕ ਫੰਡ ਰੇਜ਼ਿੰਗ ਤੇ ਮੀਟ ਐਂਡ ਗ੍ਰੀਟ ਫੰਕਸ਼ਨ ਲਈ ਵਿਦ ਕਾਂਗਰਸਮੈਨ ਹਕੀਮ ਜੈਫਰੀਜ਼, ਹੂ ਰੈਪਰੈਜ਼ੈਂਟਸ ਡਿਸਟ੍ਰਿਕਟ 8 ਆਫ ਨਿਊਯਾਰਕ, ਜਿਹਦੇ ਵਿੱਚ ਸਾਊਥ ਓਜ਼ੋਨ ਪਾਰਕ, ਰਿਚਮੰਡ ਹਿੱਲ ਦੇ ਵੱਖ-ਵੱਖ ਟੈਰੀਟੋਰੀਜ਼ ਇਨਕਲੂਡਡ ਹਨ। ਸੋ ਇੱਥੇ ਜੋ ਕਮਿਊਨਿਟੀ ਮੌਜੂਦ ਹਨ, ਉਹਦੇ ਵਿੱਚ ਸਾਡੇ ਸਿੱਖ ਐਂਟਰਪ੍ਰੈਨਿਓਰਸ, ਬਿਜ਼ਨਸਮੈਨ, ਸਾਡੇ ਗੁਰਦੁਆਰਿਆਂ ਦੇ ਲੀਡਰ ਸਾਰੇ ਇੱਥੇ ਪਹੁੰਚੇ, ਤੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਇੱਥੇ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਇਨਵੋਲਵ ਹੋ ਰਿਹਾ ਤੇ ਕਿਉਂ ਇਹ ਅਹਿਮੀਅਤ ਰੱਖਦਾ ਹੈ। ਸਭ ਤੋਂ ਪਹਿਲੇ ਜਸਵਿੰਦਰ ਸਿੰਘ ਜੋਹਲ ਜੀ ਤੇ ਦੀਪਕ ਜੀ, ਆਪਣਾ ਬਾਜ਼ਾਰ ਦੇ ਤੁਸੀਂ ਕਹਿ ਲਓ ਕਰਤੇ ਧਰਤੇ, ਕੌਣ ਇਹਨਾਂ ਨੂੰ ਨਹੀਂ ਜਾਣਦਾ, ਖਾਸ ਕਰਕੇ ਇੱਥੇ ਦੀ ਕਮਿਊਨਿਟੀ ਦੇ ਵਿੱਚ ਇਹਨਾਂ ਦੀ ਇੰਨੀ ਇਨਵੋਲਵਮੈਂਟ ਹੈਗੀ ਹਰ ਇੱਕ ਪੱਧਰ ਦੇ, ਸਪੈਸ਼ਲੀ ਧਾਰਮਿਕ, ਸਪੈਸ਼ਲੀ ਕਮਿਊਨਿਟੀ ਰਿਲੇਟਡ ਇਵੈਂਟਸ ਨੂੰ। ਐਂਡ ਆਫ ਕੋਰਸ ਯੂਰ ਸਨ ਸਿੰਘ ਲਾਅ ਫਰਮ, ਜਿਨ੍ਹਾਂ ਨੂੰ ਤੁਸੀਂ ਸਾਡੇ ਚੈਨਲ ਤੇ ਵੀ ਵੇਖਦੇ ਹੋ, ਹਰਪ੍ਰੀਤ, ਰਮਨਦੀਪ, ਸੋ ਗੁੱਡ ਟੂ ਹੈਵ ਯੂ ਬੋਥ। ਸਭ ਤੋਂ ਪਹਿਲੇ ਜਸਵਿੰਦਰ ਜੀ, ਮੈਂ ਤੁਹਾਡੇ ਨਾਲ ਸ਼ੁਰੂ ਕਰਾਂਗੀ। ਕਿੰਨਾ ਕੁ ਇੰਪੋਰਟੈਂਟ ਹੈ ਇਹੋ ਜਿਹੇ ਫੰਕਸ਼ਨਸ ਪਹੁੰਚ ਕੇ ਹਾਜ਼ਰੀ ਲਵਾਉਣਾ? ਦੇਖੋ ਜੀ, ਜਦੋਂ ਅਸੀਂ ਇਸ ਕੰਟਰੀ 'ਚ, ਪਹਿਲਾਂ ਤਾਂ ਮੇਰੇ ਵੱਲੋਂ ਜਿੰਨੇ ਜਸ ਪੰਜਾਬੀ ਦੇ ਸਾਰੇ ਵੀਵਰ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਉਂਕਿ ਜਸ ਪੰਜਾਬੀ ਦੇ ਨਾਲ ਤਕਰੀਬਨ ਸਾਡਾ 20-25 ਸਾਲ ਦਾ ਰਿਸ਼ਤਾ ਆ। ਅਸ਼ਮਿਤਾ ਸਾਡੇ ਕੋਲੇ ਵੱਡੀ ਹੋਈ ਆ, ਸਾਡੇ ਹੱਥਾਂ 'ਚ ਪਲ ਕੇ। ਦੂਸਰਾ, ਸਾਡੇ ਹੁਣ ਬੱਚੇ ਸਾਰੇ ਇੱਥੋਂ ਵੱਡੇ ਹੋਏ ਆ, ਇੱਥੋਂ ਇਹਨਾਂ ਨੂੰ ਐਜੂਕੇਸ਼ਨ ਲਈ ਆ। ਅਸੀਂ ਤਾਂ ਜਦ ਇਸ ਕੰਟਰੀ ਵਿੱਚ ਇਮੀਗ੍ਰਾਂਟ ਆਏ ਆ, ਕੰਮ ਤੋਂ ਬਿਨਾਂ ਸਾਨੂੰ ਕਿਸੇ ਚੀਜ਼ 'ਚ ਫੁਰਸਤ ਨਹੀਂ ਮਿਲੀ ਹੈ। ਹੁਣ ਜੇ ਅਸੀਂ ਪੋਲੀਟੀਕਲ ਸਿਸਟਮ ਦੇ ਵਿੱਚ ਸਾਡੇ ਬੱਚੇ ਅੱਗੇ ਆਉਣਗੇ, ਤਾਂ ਹੀ ਸਾਨੂੰ ਇਸ ਕੰਟਰੀ ਦੇ ਰੀਅਲ ਲਾਅ ਕਿਸ ਤਰ੍ਹਾਂ ਆ ਸਾਨੂੰ ਪੂਰੀ ਤਰ੍ਹਾਂ ਸਮਝ ਆਊਗੀ। ਜ਼ਰੂਰੀ ਹੈ ਇਹਨਾਂ ਫੰਕਸ਼ਨਾਂ ਨੂੰ ਅਟੈਂਡ ਕਰਨਾ, ਔਰ ਸਾਡੇ ਬੱਚੇ ਵੀ ਅੱਗੇ ਆਉਣ, ਤਾਂ ਹੀ ਤੁਹਾਨੂੰ ਪਤਾ ਲੱਗੇ। ਜੀ ਜੀ, ਦੀਪਕ ਜੀ, ਤੁਸੀਂ ਇੱਥੇ ਇੱਕ ਐਂਟਰਪ੍ਰੈਨਿਓਰ ਦੇ ਤੌਰ 'ਤੇ, ਕਮਿਊਨਿਟੀ ਮੈਂਬਰ ਦੇ ਤੌਰ 'ਤੇ ਪਹੁੰਚੇ ਹੋ। ਕਿੰਨਾ ਕੁ ਵੇਟ ਰੱਖਦਾ ਹੈ ਜਦੋਂ ਇਹੋ ਜਿਹੇ ਕਾਂਗਰਸਮੈਨ ਵੇਖਦੇ, ਕਮਿਊਨਿਟੀ ਦੇ ਇਹੋ ਜਿਹੇ ਲੀਡਰ ਪਹੁੰਚੇ, ਉਹਨਾਂ 'ਤੇ ਕੀ ਅਸਰ ਹੁੰਦਾ ਤੁਹਾਨੂੰ ਲੱਗਦਾ? ਦੇਖੋ ਜੀ, ਸਾਡੀ ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਸੈਕੰਡ ਜਨਰੇਸ਼ਨ ਹੁਣ ਸ਼ੁਰੂ ਹੋ ਗਈ ਆ। ਸਾਡੇ ਵੇਲੇ ਤਾਂ ਜਿਸ ਤਰ੍ਹਾਂ ਅਸੀਂ ਸੀਗੇ ਉਹ ਚੱਲ ਗਿਆ। ਹੁਣ ਸਾਡੇ ਬੱਚੇ ਗਾਂ ਪੋਲੀਟੀਕਲ ਪਾਵਰ ਨੂੰ ਅਡੋਪਟ ਕਰਨ, ਉਹਦੇ ਵਿੱਚ ਹੀ ਅਸੀਂ ਜੇ ਅੱਗੇ ਵਧਣਾ ਆ ਇੱਥੇ, ਤਾਂ ਇਹ ਬਹੁਤ ਜ਼ਰੂਰੀ ਆ। ਕਿਉਂਕਿ ਬਹੁਤ ਸਾਰੇ ਲਾਅ ਸਾਡੇ ਵਰਗੇ ਫੈਮਲੀਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਜਿਨ੍ਹਾਂ ਤੋਂ ਅਸੀਂ ਫਾਇਦਾ ਲੈ ਸਕੀਏ। ਇਸ ਕਰਕੇ ਜਿਸ ਤਰ੍ਹਾਂ ਹੁਣ ਸਾਡੇ ਦੋਨੋਂ ਬੱਚੇ ਸਾਡੇ ਨਾਲ ਖੜ੍ਹੇ ਆ, ਇਹ ਖੁਦ ਅਟਾਰਨੀ ਆ, ਕਿ ਅਸੀਂ ਵੀ ਚਾਹੁੰਦੇ ਹਾਂ ਕਿ ਹੁਣ ਅੱਗੇ ਆਉਣ, ਕਿ ਪੋਲੀਟੀਕਲ
ਪਾਵਰ ਸਾਨੂੰ ਚਾਹੀਦੀ ਆ ਹੁਣ ਨੈਕਸਟ। ਐਬਸੋਲੂਟਲੀ ਐਂਡ ਤੁਸੀਂ ਪੋਲੀਟੀਕਲ ਪਾਵਰ ਦੀ ਗੱਲ ਕੀਤੀ ਹੈ 80% ਦੇ ਲਗਭਗ ਇੱਥੇ ਦੇ ਪੋਲੀਟੀਸ਼ੀਅਨ ਉਹਨਾਂ ਦੀ ਪਿੱਛੇ ਲੀਗਲ ਬੈਕਗ੍ਰਾਉਂਡ ਹੁੰਦੀ ਹੈ ਐਂਡ ਵੀ ਹੈਵ 2 lawyers here of Singh law firm. We're talking about politics, we're talking about law. Harpreet, you know, for folks our age, right, ਤੁਹਾਡੀ ਉਮਰ ਦੇ ਬੱਚੇ ਜੋ ਕਿ ਬਿਜ਼ਨਸ ਦੇ ਵਿੱਚ ਪਰਿਵਾਰ ਦੇ ਨਾਲ ਵੀ ਇੱਥੇ ਜੁੜੇ ਹੋਏ ਹੈ, what do you have to say to viewers watching at home about the importance of showing up to events like this? ਹਾਂਜੀ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੰਪੋਰਟੈਂਸ ਇੱਦਾਂ ਦੇ ਇਵੈਂਟਸ ਦੀ ਇਹ ਆ ਕਿ ਜਿਹੜੇ ਇਲੈਕਟਡ ਲੀਡਰਸ ਆ ਉਹਨਾਂ ਨੂੰ ਵੀ ਪਤਾ ਲੱਗਦੀ ਕਿ ਜਿਹੜੀ ਆਪਣੀ ਪੰਜਾਬੀ ਕਮਿਊਨਿਟੀ ਉਹਨਾਂ ਦੀ ਸਟਰੈਂਥ ਕਿੰਨੀ ਆ। ਅਸੀਂ ਇੱਦਾਂ ਦੇ ਇਵੈਂਟਸ ਆ ਕੇ ਉਹਨਾਂ ਨੂੰ ਅਵੇਅਰ ਕਰਦੇ ਹਾਂ ਕਿ ਯੂ ਨੋ ਇੰਡੀਅਨ ਅਮਰੀਕਨਸ ਆਰ ਅ ਪੋਲੀਟੀਕਲ ਫੋਰਸ ਐਜ਼ ਵੈਲ। ਤੇ ਨੈਕਸਟ ਟਾਈਮ ਜਦੋਂ ਕੋਈ ਇਲੈਕਸ਼ਨ ਹੋਊਗਾ they will definitely reach out to us and know that we can support them in being hopefully elected. So it's very important because we get our name out there and they understand the political force that the Indian community is becoming. And not just the force, but ਸਾਨੂੰ ਹੁਣ ਗਾਂ ਅੱਗੇ representation ਚਾਹੀਦੀ ਹੈ, right? It's first where ਅਸੀਂ impression ਜਮਾ ਰਹੇ ਹਾਂ ਉਹਨਾਂ ਤੇ ਕਿ yes we are a force, but the next step is representation, right? So what do you have to say about when ਜੋ ਸਾਡੀ community ਵਿੱਚ ਸਾਡੇ ਬਜ਼ੁਰਗ ਸਾਡੇ leaders ਮਾਪਿਓ ਇੱਥੇ ਆਉਂਦੇ, the young generation is coming here as well, ਉਹ ਇੱਥੇ ਆ ਕੇ ਜਦੋਂ ਇਹਨਾਂ ਦੇ ਨਾਲ ਰਲਦੇ, how does that help us advance the agenda of getting representation of our own folks at the table? ਜੀ ਫਸਟ ਆਫ ਆਲ ਐਕਚੁਅਲੀ ਮੈਂ ਥੈਂਕ ਯੂ ਕਰਨਾ ਚਾਹੁੰਦਾ ਕਾਂਗਰਸਮੈਨ ਜੈਫਰੀਜ਼ ਦਾ ਜਿਨ੍ਹਾਂ ਨੇ ਆਪਣੇ ਕਾਫੀ ਬਿਜ਼ੀ ਸਕੈਜੂਅਲ ਤੋਂ ਟਾਈਮ ਕੱਢਿਆ ਕਿਉਂਕਿ ਕਾਂਗਰਸ ਦੇ ਵਿੱਚ ਕਾਫੀ ਇਸ ਟਾਈਮ ਬਹੁਤ ਬਿਜ਼ੀ ਟਾਈਮ ਚੱਲ ਰਿਹਾ ਵਾ। ਜਿੱਦਾਂ ਬਜਟ ਰੀਕਨਸੀਲੀਏਸ਼ਨ ਦੀ ਆਪਾਂ ਲਾਸਟ ਵੀਕ ਗੱਲ ਕੀਤੀ ਸੀਗੀ ਉਹਦੀ ਡਿਬੇਟ ਹੋ ਰਹੀ ਆ। ਸੋ ਥੈਂਕ ਯੂ ਟੂ ਹਿਮ। ਰੈਪਰੈਜ਼ੈਂਟੇਸ਼ਨ ਦੇ ਵਿੱਚ ਇਨਵੋਲਵ ਹੋਣ ਲਈ ਫਰਸਟ ਇਸ਼ੂ ਦੀ ਨਾਲੇਜ ਹੋਣੀ ਚਾਹੀਦੀ ਆ। ਜਿੱਦਾਂ ਹੁਣ ਬਜਟ ਰੀਕਨਸੀਲੀਏਸ਼ਨ ਆ ਉਹਦੇ ਵਿੱਚ ਇਸ਼ੂਜ਼ ਕਾਫੀ ਇਸ਼ੂਜ਼ ਆ ਪਰ ਜਿੱਦਾਂ ਇਮੀਗ੍ਰੇਸ਼ਨ ਅਸੀਂ ਫੋਕਸ ਕਰਦੇ ਹਾਂ ਇਮੀਗ੍ਰੇਸ਼ਨ 'ਤੇ ਬਿੱਲ ਦਾ ਹਿੱਸਾ ਇਮੀਗ੍ਰੇਸ਼ਨ ਵੀ ਆ। ਸੋ ਜਿੰਨੀ ਦੇਰ ਤੁਹਾਨੂੰ ਇਸ਼ੂਜ਼ ਬਾਰੇ ਨਾਲੇਜ ਨਹੀਂ ਗੀ ਤੁਸੀਂ ਜਾ ਕੇ ਰਨ ਨਹੀਂ ਕਰ ਸਕਦੇ ਕੈਂਪੇਨ। ਸੋ ਮੈਂ ਕਮਿਊਨਿਟੀ ਨੂੰ ਇਹੋ ਕਹੂੰਗਾ ਕਿ ਆਪਣੇ ਆਪ ਨੂੰ ਨਾਲੇਜੇਬਲ ਬਣਾਓ ਇਸ਼ੂਜ਼ ਬਾਰੇ ਐਂਡ ਦੈਨ ਇਹੋ ਜਿਹੇ ਇਵੈਂਟ ਅਟੈਂਡ ਕਰੋ ਐਂਡ ਉੱਥੋਂ ਮੂਵ ਫੋਰਵਰਡ ਕਰੋ। Wonderful advice, Ramandeep. ਸਭ ਤੋਂ ਪਹਿਲੇ ਇਸ਼ੂਜ਼ ਬਾਰੇ ਜਾਣਕਾਰੀ ਪਾਓ ਐਂਡ ਇਸ਼ੂਜ਼ ਦੇ ਨਾਲ ਤੁਹਾਡੇ representatives ਕੌਣ ਹੈਗੇ ਲੋਕਲ ਲੈਵਲ ਤੋਂ ਸ਼ੁਰੂ ਕਰੋ, city council members, your local state assemblymen, and like we met today, our representative in Washington DC, Congressman Hakeem Jeffries, ਉਹਨਾਂ ਤੱਕ ਪਹੁੰਚਣ ਲਈ you have to have a knowledge of the issues. ਇਸੇ ਤਰ੍ਹਾਂ ਤੁਹਾਨੂੰ ਇਸ fundraiser ਇਸ meet and greet ਦੇ ਨਜ਼ਰੀਏ ਦਿਖਾਉਂਦੇ ਰਵਾਂਗੇ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। US Congressman Hakeem Jeffries representing New York District 8 ਜੋ ਕਿ ਇਸ ਡਿਸਟ੍ਰਿਕਟ ਨੂੰ ਜਿਹਦੇ ਵਿੱਚ ਰਿਚਮੰਡ ਹਿਲ ਸਾਊਥ ਓਜ਼ਨ ਪਾਰਕ ਇਨਕਲੂਡ ਹੈਗਾ ਸਾਨੂੰ ਵਾਸ਼ਿੰਗਟਨ DC ਦੇ ਵਿੱਚ ਰਿਪਰੈਜ਼ੈਂਟ ਕਰਦੇ ਆ। ਉਹਨਾਂ ਨੂੰ ਇੱਥੇ ਸੱਦਣਾ ਕਮਿਊਨਿਟੀ ਦੇ ਲੀਡਰਸ ਦੇ ਨਾਲ ਮਿਲਾਣਾ ਇਹੋ ਜੀ ਇਨੀਸ਼ੀਏਟਿਵ ਕਿਸੇ ਮਿਹਨਤ ਦੇ ਬਗੈਰ ਕਿਸੇ ਆਰਗੇਨਾਈਜੇਸ਼ਨ ਕਿਸੇ ਪਲੈਨਿੰਗ ਦੇ ਬਗੈਰ ਨਹੀਂ ਹੁੰਦਾ। ਤੇ ਹੁਣ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਕਰਾਉਣਾ ਚਾਹੁੰਦੀ ਹਾਂ ਉਹਨਾਂ ਦੇ ਨਾਲ ਜਿਨ੍ਹਾਂ ਨੇ ਇਹ ਪੂਰੀ ਇਵੈਂਟ ਆਰਗੇਨਾਈਜ਼ ਕੀਤੀ ਹੈ ਸਿੱਖ ਕੋਆਰਡੀਨੇਸ਼ਨ ਕਮੇਟੀ। ਸਭ ਤੋਂ ਪਹਿਲੇ ਹਿੰਮਤ ਸਿੰਘ ਜੀ ਰਿਚਮੰਡ ਹਿਲ ਤੋਂ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਨੂੰ ਸੱਦਿਆ, ਲੋਕੀ ਆਏ ਭਾਵੇਂ ਸਟਾਰਮ ਹੋਇਆ ਸੀ ਕੱਲ੍ਹ ਫਿਰ ਵੀ ਵਧੀਆ ਗਿਣਤੀ ਵਿੱਚ ਲੋਕੀ ਇੱਥੇ ਪਹੁੰਚੇ। ਹਕੀਮ ਜੈਫਰੀਜ਼ US ਕਾਂਗਰਸਮੈਨ ਉਹਨਾਂ ਦਾ ਇੱਥੇ ਸਾਡੀ ਕਮਿਊਨਿਟੀ ਦਾ ਇਸ ਟਰਨ ਆਊਟ ਵੇਖਣਾ ਕੀ ਮਾਇਨੇ ਰੱਖਦਾ ਹੈ? ਦੇਖੋ ਅੱਜ ਸਾਡੀ ਸਿੱਖ ਕਮਿਊਨਿਟੀ ਦੇ ਵੱਲੋਂ ਜਿਹੜਾ ਫੰਡ ਰੇਜ ਜਿਹੜਾ ਕੀਤਾ ਗਿਆ ਆ ਹਕੀਮ ਜੈਫਰੀ ਵਾਸਤੇ ਸਾਨੂੰ ਸਾਰਿਆਂ ਨੂੰ ਤਕਰੀਬਨ ਜੋ ਇਸ ਏਰੀਏ ਦੇ ਵਿੱਚ ਸਿੱਖ ਕਮਿਊਨਿਟੀ ਵੱਡੀ ਤਾਦਾਦ ਵਿੱਚ ਰਹਿੰਦੀ ਆ ਔਰ ਸਾਡੀਆਂ ਪ੍ਰੋਬਲਮਾਂ ਜਿਹੜੀਆਂ ਉਹ ਵੀ ਹੈਗੀਆਂ ਮੁਸ਼ਕਲਾਂ ਜਿਹੜੀਆਂ ਕੱਲ੍ਹ ਇੱਕ ਕਾਫੀ ਹੈਵੀ ਜਿਹੜਾ ਸਟਰੋਮ ਦੇ ਨਾਲ ਹੋਣ ਦੇ ਬਾਵਜੂਦ ਵੀ ਵੱਡੀ ਤਾਦਾਦ ਵਿੱਚ ਸਿੱਖ ਕਮਿਊਨਿਟੀ ਪਹੁੰਚੀ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹਕੀਮ ਜੈਫਰੀ ਉਹ ਆਏ ਉਹਨਾਂ ਨੇ ਆਪਣੀਆਂ ਸਿੱਖ ਕਮਿਊਨਿਟੀ ਦੀਆਂ ਜਿਹੜੀਆਂ ਪ੍ਰੋਬਲਮ ਸੁਣੀਆਂ ਆ ਔਰ ਸਾਨੂੰ ਜਿੱਦਾਂ ਤੁਸੀਂ ਦੱਸਿਆ ਕਿ ਉਹ ਅਗਵਾਈ ਕਰਦੇ ਆ ਸਿੱਖ ਕਮਿਊਨਿਟੀ ਦੀ ਵੀ ਜਿਹੜੀ ਕੁਈਨਸ ਦੇ ਵਿੱਚ ਰਹਿੰਦੀ ਆ। ਸੋ DC ਦੇ ਵਿੱਚ ਨੋ ਡਾਊਟ ਕਿ ਸਾਡੀਆਂ ਜਿੱਥੇ ਡੋਮੈਸਟਿਕ ਪ੍ਰੋਬਲਮਸ ਹੈਗੀਆਂ ਸਿੱਖ ਕਮਿਊਨਿਟੀ ਦੀਆਂ ਉੱਥੇ ਇੰਟਰਨੈਸ਼ਨਲ ਪ੍ਰੋਬਲਮਸ ਵੀ ਹੈਗੀਆਂ ਆ। ਸੋ ਉਹਨਾਂ ਉੱਤੇ ਕਾਫੀ ਵਧੀਆ ਦੇ ਤਰੀਕੇ ਦੇ ਨਾਲ ਗੱਲਬਾਤ ਹੋਈ ਆ। ਸੋ ਸਾਡੇ ਜਿਹੜੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਦੇ ਜੁਗਰਾਜ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ, ਇਹ ਸਾਡੀ ਟੀਮ ਜਿਹੜੀ ਆ ਬਹੁਤ ਵਧੀਆ ਤਰੀਕੇ ਦੇ ਨਾਲ ਕਮਿਊਨੀਕੇਸ਼ਨ ਜਿਹੜੀ ਅਮਰੀਕਨ ਪੋਲੀਟੀਸ਼ੀਅਨ ਦੇ ਨਾਲ
ਤਕਰੀਬਨ ਪਿਛਲੇ 10-15 ਸਾਲ ਤੋਂ ਕਾਫੀ ਜ਼ਿਆਦਾ ਗ੍ਰਿਪ ਜਿਹੜੀ ਆ ਵਧੀਆ ਸਟਰੋਂਗ ਰਿਲੇਸ਼ਨ ਜਿਹੜੇ ਅਮਰੀਕਨ ਪੋਲੀਟੀਸ਼ੀਅਨਾਂ ਦੇ ਨਾਲ ਬਣੇ ਆ। ਜਿਵੇਂ ਕਿ ਨਿਊ ਜਰਸੀ ਦੇ ਵਿੱਚ ਗਵਰਨਰ ਦੇ ਵੱਲੋਂ ਇੱਕ ਜਿਹੜੀ ਸਿੱਖ ਕਮਿਊਨਿਟੀ ਵਾਸਤੇ 5 ਮੈਂਬਰੀ ਕਮੇਟੀ ਨਿਯੁਕਤ ਕੀਤੀ ਗਈ ਆ, ਜਿਹੜੀਆਂ ਨਿਊ ਜਰਸੀ ਸਟੇਟ ਦੀਆਂ ਸਿੱਖ ਕਮਿਊਨਿਟੀ ਦੀਆਂ ਪ੍ਰੋਬਲਮਸ ਹੈਗੀਆਂ ਜਿਹੜੀਆਂ ਉਹ ਰੀਚ ਆਊਟ ਕਰਨਗੇ ਉਹਨਾਂ ਦੇ ਨਾਲ। ਸੋ ਮੈਂ ਸਮਝਦਾ ਇਹ ਸਾਡਾ ਜਿਹੜੀਆਂ ਟੀਮ ਹੈਗੀਆਂ ਸਿੱਖ ਕੋਆਰਡੀਨੇਸ਼ਨ ਕਮੇਟੀ ਆਲ ਓਵਰ ਈਸਟ ਕੋਸਟ ਦੇ ਵਿੱਚ, ਸੋ ਕਾਂਗਰਸਮੈਨ ਦਾ ਸਾਡੇ ਵਿੱਚ ਆ ਕੇ ਬੈਠਣਾ, ਜਿਹੜਾ ਕਿ ਨੈਕਸਟ ਇਨ ਫਿਊਚਰ ਸਪੀਕਰ ਦੇ ਪੋਜੀਸ਼ਨ ਦੇ ਵਾਸਤੇ ਵੀ ਸਾਨੂੰ ਆਈ ਹੋਪ ਸਾਡੀ ਪ੍ਰੇ ਵੀ ਆ ਸਿੱਖ ਕਮਿਊਨਿਟੀ ਵੱਲੋਂ ਕਿ ਉਹ ਬਣਨਗੇ। ਅਰਦਾਸ ਅਸੀਂ ਜਿਹੜੇ ਗੁਰੂ ਚਰਨਾਂ ਦੇ ਵਿੱਚ ਕਰਦੇ ਹਾਂ, ਔਰ ਸਾਨੂੰ ਉਹਦੇ ਬਣਨ ਦੇ ਨਾਲ ਹਕੀਮ ਜੈਫਰੀ ਜਿਹੜੇ ਸਾਡੇ ਕਾਂਗਰਸ ਆਨਰੇਬਲ, ਸੋ ਉਹਨਾਂ ਦੇ ਬਣਨ ਦੇ ਨਾਲ ਸਾਡੀ ਆਈ ਹੋਪ ਜਿਹੜੇ ਹੋਰ ਵਧੀਆ ਰਿਲੇਸ਼ਨ ਗੂੜੇ ਜਿਹੜੇ ਆ ਬਿਟਵੀਨ ਸਿੱਖ ਕਮਿਊਨਿਟੀ ਦੇ ਉਹ ਇੱਕ ਬ੍ਰਿਜ ਦੀ ਤਰ੍ਹਾਂ ਕੰਮ ਕਰਨਗੇ। ਸੋ ਸਾਡੇ ਵਿੱਚ ਕੈਲੀਫੋਰਨੀਆ ਤੋਂ ਸਰਦਾਰ ਡਾਕਟਰ ਪ੍ਰਿਤਪਾਲ ਸਿੰਘ ਜੀ ਵੀ ਆਏ ਆ, ਸਿੱਖ ਕਾਕਸ, ਉਹ ਹਮੇਸ਼ਾ ਜਿਹੜੀ ਆ ਉਹਨਾਂ ਦੀ ਆਲ ਓਵਰ ਅਮਰੀਕਾ ਜਿਹੜੇ ਕਾਂਗਰਸ ਦੇ ਵਿੱਚ ਸਿੱਖ ਕਾਕਸ ਦੇ ਮੋਰ ਦੈਨ 52 ਮੈਂਬਰ ਜਿਹੜੇ ਬਣੇ ਹੋਏ ਆ। ਸੋ ਚਾਹੇ ਉਹ ਫਾਰਮਰਸ ਦੀਆਂ ਪ੍ਰੋਬਲਮ ਹੋਣ, ਇੰਟਰਨੈਸ਼ਨਲ ਹੁਣ ਇੰਡੀਆ ਪੰਜਾਬ ਦੇ ਵਿੱਚ ਜੋ ਦਿੱਲੀ ਦੇ ਵਿੱਚ ਜੋ ਕਾਫੀ ਲੰਬੇ ਤੋਂ ਸੰਘਰਸ਼ ਚੱਲਦਾ, ਜਾਂ ਇੰਟਰਨੈਸ਼ਨਲ ਕੋਈ ਵੀ ਇਸ਼ੂ ਹੋਵੇ, ਅਫਗਾਨਿਸਤਾਨ ਦੇ ਵਿੱਚ ਸਿੱਖਾਂ ਦੀ ਗੱਲ ਹੋਵੇ, ਸੋ ਉਹਨੂੰ ਬੜੀ ਵਧੀਆ ਤਰੀਕੇ ਦੇ ਨਾਲ ਜਿੱਥੇ ਸਿੱਖ ਕਾਕਸ ਇੰਟਰਨੈਸ਼ਨਲ ਲੈਵਲ 'ਤੇ ਮੁੱਦਿਆਂ ਨੂੰ ਔਰ ਡੋਮੈਸਟਿਕ ਕਰਦੀ ਆ, ਉੱਥੇ ਨਾਲ ਜਿਹੜੀ ਆ ਪੂਰੀ ਜਿਹੜੀ ਜੁਆਇੰਟ ਆਪਰੇਸ਼ਨ ਲਾਈਕ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਰਲ ਕੇ ਜਿਹੜੇ ਆ ਉਹ ਇਹਨਾਂ ਪ੍ਰੋਬਲਮ ਨੂੰ ਕਾਂਗਰਸਮੈਨ ਤੱਕ ਇਲੈਕਟਡ ਜਿਹੜੇ ਅਫੀਸ਼ੀਅਲਸ ਹੈਗੇ ਆ ਉਹਨਾਂ ਤੱਕ ਲਿਜਾਣ ਦੇ ਵਿੱਚ ਬਹੁਤ ਵਧੀਆ। ਸੋ ਮੈਂ ਬੜਾ ਪ੍ਰਾਊਡ ਫੀਲ ਕਰਦਾ ਸਾਡੀ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਦੇ ਵਿੱਚ ਬਹੁਤ ਵਧੀਆ ਮੈਂਬਰ ਟੀਮ ਜਿਹੜੇ ਕੰਮ ਕਰਦੇ ਆ, ਜਿਵੇਂ ਜਗਰਾਜ ਸਿੰਘ ਉਹਨਾਂ ਦਾ ਅਗੇਨ ਮੈਂ ਨਾਮ ਮੈਂਸ਼ਨ ਕਰਦਾ, ਭਾਈ ਹਰਜਿੰਦਰ ਸਿੰਘ ਜੀ ਬਹੁਤ ਵਧੀਆ। ਸੋ ਅਸੀਂ ਇਹਨਾਂ ਦੇ ਪਿੱਛੇ ਜਿਹੜੀਆਂ ਸਾਡੀਆਂ ਤਜਰਬੇ ਆ ਜਾਂ ਜੋ ਅਸੀਂ ਜਿਹੜੀ ਫੀਲਡ ਦੇ ਵਿੱਚ ਕੰਮ ਕਰ ਸਕਦੇ ਆ, ਸੋ ਇੱਕ ਜਿਹੜੀ ਟੀਮ ਆ ਉਹ ਸਟਰੋਂਗ ਹੈ। ਡਾਕਟਰ ਪ੍ਰਿਤਪਾਲ ਸਿੰਘ ਜੀ ਹੋਣੀ, ਹਰਪ੍ਰੀਤ ਸਿੰਘ ਸੰਧੂ ਹੋਣੀ, ਉਹ DC ਤੋਂ ਆਏ ਆ। ਸੋ ਮੈਂ ਸਮਝਦਾ ਇਹ ਇੱਕ ਬਹੁਤ ਵਧੀਆ ਉਪਰਾਲਾ ਆ। ਤੋ ਮੈਂ ਜਸ ਪੰਜਾਬੀ TV ਚੈਨਲ ਦਾ ਵੀ ਧੰਨਵਾਦ ਕਰਦਾ, ਤੁਸੀਂ ਹਮੇਸ਼ਾ ਪੰਥਕ ਇਸ਼ੂਜ਼ ਜਿਹੜੇ ਹੈਗੇ ਆ ਲੋਕਲ ਕਮਿਊਨਿਟੀ ਦੀਆਂ ਜਿਹੜੀਆਂ ਉਹ ਸਾਰੀਆਂ ਕਵਰ ਕਰਦੇ ਹੋ। ਥੈਂਕ ਯੂ ਜੀ। ਥੈਂਕ ਯੂ ਜੀ ਹਿੰਮਤ ਸਿੰਘ ਜੀ। ਜਿਸ ਤਰ੍ਹਾਂ ਹਿੰਮਤ ਸਿੰਘ ਜੀ ਨੇ ਦੱਸਿਆ, ਇੱਥੇ ਟੀਮ ਪਹੁੰਚੀ ਹੈ, ਲੋਕੀ ਪਹੁੰਚੇ ਵੱਖ-ਵੱਖ ਥਾਵਾਂ ਤੋਂ, ਕੈਲੀਫੋਰਨੀਆ, ਨਿਊ ਜਰਸੀ, DC, ਨਿਊ ਜਰਸੀ ਦੇ ਜਥੇਬੰਦੀਆਂ ਤੋਂ। ਮੈਂ ਥੋੜ੍ਹੀ ਜਿਹੀ ਹੁਣ ਗੱਲ ਕਰਨਾ ਚਾਹੁੰਦੀ ਹਾਂ ਹਰਜਿੰਦਰ ਸਿੰਘ ਜੀ, ਜੁਗਰਾਜ ਸਿੰਘ ਜੀ, ਤੁਸੀਂ ਇੱਥੇ ਡਰਾਈਵ ਕਰਕੇ ਆਏ, ਤੁਹਾਡਾ ਕਮਿਊਨੀਕੇਸ਼ਨ ਇੰਟਰੈਕਸ਼ਨ ਪੋਲੀਟੀਸ਼ੀਅਨਸ ਦੇ ਨਾਲ ਲਗਾਤਾਰ ਰਹਿੰਦਾ, ਇਸ ਕਰਕੇ ਨਿਊ ਜਰਸੀ ਇੰਨੀ ਅੱਗੇ ਹੈ ਜਿੱਥੇ ਸਿੱਖ ਮਸਲਿਆਂ ਦੀ ਗੱਲ ਆਉਂਦੀ ਹੈ। ਭਾਵੇਂ ਕੋਈ ਰੈਜ਼ੋਲੂਸ਼ਨ ਪਾਸ ਕਰਨਾ ਹੋਏ, ਭਾਵੇਂ ਕੁਝ ਵੀ ਹੋਏ, ਸਾਡੀ ਕਮਿਊਨਿਟੀ ਲਈ ਉਹਨਾਂ ਦੇ ਕੋਲ ਇੱਕ ਜਗ੍ਹਾ ਬਣੀ ਹੈ ਤੁਹਾਡੇ ਕੰਮ ਕਰਕੇ। ਸਭ ਤੋਂ ਪਹਿਲੇ ਜੁਗਰਾਜ ਸਿੰਘ ਜੀ, ਇੱਥੇ ਤੁਸੀਂ ਨਿਊਯਾਰਕ ਪਹੁੰਚੇ ਹੋ, ਹਾਊ ਇੰਪੋਰਟੈਂਟ ਇਜ਼ ਇਟ ਕਿ ਜੋ ਸਾਨੂੰ ਬਾਕੀ ਸਟੇਟਾਂ ਦੇ ਵਿੱਚ ਵੇਖ ਰਹੇ ਹੈ, ਨਿਊਯਾਰਕ, ਨਿਊ ਜਰਸੀ ਤੋਂ ਕੁਝ ਇਨਸਪੀਰੇਸ਼ਨ ਡਰਾ ਕਰਕੇ ਇਹੋ ਜਿਹੇ ਫੰਡਰੇਜ਼ਰਸ, ਇਹੋ ਜਿਹੇ ਇੰਟਰੈਕਸ਼ਨਸ ਹੋਰ ਵਧਾਉਣ? ਕੀ ਫਾਇਦਾ ਹੈ ਬਾਕੀਆਂ ਨੂੰ ਇਹੋ ਜਿਹੀ ਚੀਜ਼ਾਂ ਕਰਕੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਵੀ ਇੱਕ ਕਾਂਗਰਸਮੈਨ ਦੇ ਨਾਲ ਸਾਡੀ ਸ਼ਾਮ ਦਾ ਖਾਣਾ ਸੀਗਾ। ਗੱਲ ਇਹ ਆ ਵੀ ਚਲੋ ਹੁਣ ਕੰਮ ਕਰਦੇ ਹਾਂ ਲੀਡਰਸ਼ਿਪ ਦੇ ਨਾਲ, ਅਤੇ ਜਦ ਲੀਡਰਸ਼ਿਪ ਦੇ ਨਾਲ ਕੰਮ ਕਰਦੇ ਸਾਡੀ ਜਾਣ ਪਛਾਣ ਆਲਮੋਸਟ ਬਹੁਤ ਜ਼ਿਆਦਾ ਕਾਂਗਰਸਮੈਨਾਂ ਅਤੇ ਸੈਨੇਟਰਾਂ ਦੇ ਨਾਲ ਹੈਗੀ ਆ। ਅਤੇ ਜਦੋਂ ਅਸੀਂ ਉਹਨਾਂ ਨਾਲ ਬਹਿ ਕੇ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਸਵਾਲ ਹੁੰਦਾ ਵੀ ਸਾਡੇ ਏਰੀਏ 'ਚ ਸਿੱਖ ਕਿੰਨੇ ਨੇ। ਅਤੇ ਹਕੀਮ ਜੈਫਰੀ ਉਹਨਾਂ ਨਾਲ ਅਸੀਂ ਜਦ ਇਲੈਕਸ਼ਨ ਚੱਲ ਰਹੀ ਸੀਗੀ, ਰਿਚਰਡ ਓਨੀਲ ਜਿਹੜਾ ਵੇਜ਼ ਐਂਡ ਮੀਨ ਮੋਸਟ ਪਾਵਰਫੁਲ ਕਮੇਟੀ ਦਾ ਚੇਅਰਮੈਨ ਆ ਅਮਰੀਕਾ ਦਾ, ਪਾਲਿਸੀ ਘਾੜਾ, ਉਹਦੇ ਨਾਲ ਜਦ ਬੈਠੇ ਆ, ਉਹਨਾਂ ਨੇ ਸਿੱਧਾ ਪਹਿਲਾਂ ਕਿਹਾ ਵੀ ਤੁਹਾਡੇ ਸਿੱਖ ਕਿੰਨੇ ਆ। ਔਰ ਰਿਚਰਡ ਓਨੀਲ ਦੇ ਏਰੀਏ ਦੇ ਵਿੱਚ ਸਾਡੇ ਧਾਰੀਵਾਲ ਸਾਹਿਬ ਨੇ ਆਪਣੇ, ਉਹਦੇ ਨਾਲ ਬੜਾ ਕੰਮ ਕਰਦੇ ਨੇ, ਐਡੇ ਬੜੇ ਮੋਸਟ ਪਾਵਰਫੁਲ ਮੈਨ ਜਿਹੜਾ ਉੱਤੇ ਆ। ਅਤੇ ਹੁਣ ਹਕੀਮ ਜੈਫਰੀ ਦੇ ਜਿਹੜੇ ਦੂਜੇ ਕਾਂਗਰਸਮੈਨ ਵਗੈਰਾ ਸਾਡੇ ਨਾਲ ਭਾਈ ਹਰਜਿੰਦਰ ਸਿੰਘ ਖੜ੍ਹੇ ਆ ਜਾਂ ਸਾਡੇ ਨਾਲ ਗੱਲ ਕਰਦੇ ਆ, ਉਹਨਾਂ ਦਾ ਸਵਾਲ ਸੀ ਤੁਹਾਡੀ ਸਿੱਖ ਇੱਥੇ ਹੁਣ 1 ਲੱਖ ਦੇ ਕਰੀਬ ਸਿੱਖ ਰਹਿੰਦਾ, ਅਤੇ ਇੱਕ ਕਨੈਕਸ਼ਨ ਟੁੱਟਿਆ ਹੋਇਆ ਸੀ। ਅਸੀਂ ਕਿਹਾ ਵੀ ਠੀਕ ਆ ਭਾਈ, ਸਾਡੇ ਲੋਕਲ ਆਪਣੇ ਭਾਈ ਰਜਿੰਦਰ ਸਿੰਘ ਅਤੇ ਹਿੰਮਤ ਸਿੰਘ ਅਤੇ ਬਲਾਕਾ ਸਿੰਘ, ਆਪਣੇ ਬਲਜਿੰਦਰ ਸਿੰਘ, ਜਿੰਨੇ ਸਾਰੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਇਹਨਾਂ ਨੂੰ ਅਸੀਂ ਕਿਹਾ ਵੀ ਭਾਈ ਤੁਹਾਡੇ ਆਪਦੀ, ਉਹ ਅੱਜ ਇੰਨਾ ਖੁਸ਼ ਹੋ ਕੇ ਗਿਆ, ਉਹਨੂੰ ਅੱਜ ਇੰਨੀ ਖੁਸ਼ੀ ਆ, ਆਪ ਤੁਹਾਡੇ ਨਾਲ ਗੱਲ ਕਰਕੇ ਗਿਆ ਵੀ ਮੇਰਾ ਸਿੱਖ ਕਮਿਊਨਿਟੀ ਦੇ ਨਾਲ ਅੱਜ ਖਾਤਾ ਖੁੱਲ੍ਹ ਗਿਆ, ਅੱਜ ਤੋਂ ਬਾਅਦ ਰਿਲੇਸ਼ਨਸ਼ਿਪ ਮੇਰੀ ਚੱਲੂ, ਮੈਂ ਹਰ ਗੱਲ 'ਤੇ ਸਿੱਖਾਂ ਨਾਲ ਖੜੂੰਗਾ। ਇਹਦੇ ਲਈ ਸਾਡਾ ਕੰਮ ਇਹ ਆ ਵੀ ਜਿੱਥੇ ਜਿੱਥੇ ਸਾਨੂੰ ਸਿੱਖਾਂ ਦੀ ਕਮਿਊਨਿਟੀ ਆ, ਅਸੀਂ ਚਾਹੁੰਦੇ ਹਾਂ ਵੀ ਉੱਥੇ ਉੱਥੇ ਉਹਨਾਂ ਨੂੰ
ਕਾਂਗਰਸ ਨਾਲ ਦੇ ਮੈਂਬਰਾਂ ਤੇ ਸੈਨੇਟਰਾਂ ਨਾਲ ਮਿਲਾ ਕੇ ਸਾਡੀ ਆਵਾਜ਼ ਸਰਕਾਰ ਤੱਕ ਚੱਲੇ ਤੇ ਜਿਹੜੇ ਸਾਡੇ ਇਸ਼ੂ ਜਿਹੜੇ ਅਸੀਂ ਬਹੁਤ ਵੱਡੇ ਬਣਾਏ ਹੋਏ ਤੇ ਬੜੇ ਛੋਟੇ ਹੋ ਕੇ ਹੱਲ ਹੋ ਜਾਣਗੇ। ਤੁਹਾਡੇ ਮੂੰਹ 'ਚ ਘੀ ਸ਼ੱਕਰ ਜੁਗਰਾਜ ਸਿੰਘ ਜੀ, ਤੁਸੀਂ ਗੱਲ ਕੀਤੀ ਹੈ ਆਫ ਕੋਰਸ ਕਾਂਗਰਸਮੈਨ ਜੈਫਰੀਜ਼ ਫੈਡਰਲ ਲੈਵਲ ਤੇ ਰਿਪਰੈਜ਼ੈਂਟ ਕਰਦੇ ਇਸ ਡਿਸਟ੍ਰਿਕਟ ਨੂੰ, ਬਟ ਹਰਜਿੰਦਰ ਸਿੰਘ ਜੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਬਿਕੋਜ਼ ਇੱਥੇ ਤੱਕ ਪਹੁੰਚਣ ਲਈ ਕਿੰਨੇ ਪਿੱਛੇ ਸਾਲਾਂ ਦੀ ਮਿਹਨਤ ਲੱਗੀ ਹੋਈ ਹੈ ਸਾਰਿਆਂ ਦੀ ਸਿੱਖ ਕੋਆਰਡੀਨੇਸ਼ਨ ਕਮੇਟੀ ਦੀ, ਉਹਨਾਂ ਦਾ ਜਿਨ੍ਹਾਂ ਦਾ ਨਾਮ ਤੁਸੀਂ ਲਿੱਤਾ ਹੈ ਹਿੰਮਤ ਸਿੰਘ ਜੀ। ਹਰਜਿੰਦਰ ਸਿੰਘ ਜੀ, ਅਗਰ ਜੋ ਸਾਨੂੰ ਵੇਖ ਰਹੇ ਜਿਨ੍ਹਾਂ ਦੀ ਇਸ ਲੈਵਲ ਤੱਕ ਨਹੀਂ ਹਲੇ ਉਹ ਕਨੈਕਸ਼ਨ ਨਹੀਂ ਬਣਿਆ, ਰਾਈਟ, ਹਾਊ ਡੂ ਦੇ ਸਟਾਰਟ, ਰਾਈਟ, ਭਾਵੇਂ ਲੋਕਲ ਕਾਉਂਸਲਮੈਨ ਤੋਂ ਹੋਏ ਭਾਵੇਂ ਤੁਹਾਡੇ ਸਟੇਟ ਅਸੈਂਬਲੀਮੈਨ ਤੋਂ ਹੋਏ, ਸ਼ੋ ਅਸ ਟੈਲ ਅਸ ਅ ਲਿਟਲ ਬਿਟ ਕਿ ਕਿਸ ਤਰ੍ਹਾਂ ਉਹ ਸ਼ੁਰੂ ਕਰ ਸਕਦੇ ਇਹੋ ਜਿਹੇ ਕਨੈਕਸ਼ਨ ਡਿਵੈਲਪ ਕਰਨੇ, ਬਿਕੋਜ਼ ਇਨਫਲੂਐਂਸ ਪਾਵਰ ਪੈਸਾ ਬਹੁਤ ਸਾਡੀ ਕਮਿਊਨਿਟੀ ਨੇ ਕਮਾਇਆ ਹੈ, ਬਟ ਇਹੋ ਜਿਹੇ ਕਨੈਕਸ਼ਨਸ ਕਿਤੇ ਨਾ ਕਿਤੇ ਆਈ ਥਿੰਕ ਹਲੇ ਲੋੜ ਹੈਗੀ ਹੋਰ ਕਮਾਉਣ ਦੀ, ਕੀ ਤੁਸੀਂ ਐਡਵਾਈਜ਼ ਕਰ ਸਕਦੇ ਹੋ? ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਨਿਊ ਜਰਸੀ ਦਾ ਐਕਸਪੀਰੀਅੰਸ ਦੱਸਾਂਗਾ। ਵੀ ਹੈਵ ਵਰਕਡ ਇਨ ਨਿਊ ਜਰਸੀ ਐਂਡ ਇਨ ਪੈਂਸਿਲਵੇਨੀਆ, ਵਾਸ਼ਿੰਗਟਨ DC 'ਚ ਵੀ ਕੀਤਾ। ਨਿਊ ਜਰਸੀ 'ਚ ਪਰਟੀਕੁਲਰਲੀ ਆਈ ਐਮ ਐਂਡ ਜਗਰਾਜ ਵੀ ਲਿਵ ਦੇਅਰ ਐਂਡ ਵੀ ਆਰ ਫੁਲੀ ਇਨਵੋਲਵਡ। ਅਸੀਂ ਅੱਜ ਤੋਂ 5-6 ਸਾਲ ਪਹਿਲਾਂ, ਕਿਉਂਕਿ ਨਿਊ ਜਰਸੀ ਵਿੱਚ ਬੜੀ ਇਸਟੈਬਲਿਸ਼ਡ ਲੀਡਰਸ਼ਿਪ ਸੀਗੀ ਪਹਿਲਾਂ, ਪਰ ਵੀ ਡਿਡਨਟ ਸੀ ਮਚ ਹੈਪਨਿੰਗ। ਫਿਰ ਅਸੀਂ ਜਿਹੜੇ ਸੈਨੇਟ ਦਾ ਪ੍ਰੈਜ਼ੀਡੈਂਟ ਹੈ ਸਟੇਟ ਸੈਨੇਟ ਦਾ ਸਟੀਵ ਸਵੇਨੀ, ਉਹ ਸਾਡੇ ਹਲਕੇ ਦੇ ਨੇ। ਅਸੀਂ ਜਸਟ ਕਾਲਡ ਹਿਜ਼ ਆਫਿਸ, ਗਾਟ ਏ ਅਪਾਇੰਟਮੈਂਟ, ਵੈਂਟ ਓਵਰ ਦੇਅਰ। ਉਹਨੇ ਕਦੀ ਸਿੱਖਾਂ ਨੂੰ ਨਹੀਂ ਸੀ ਮਿਲਿਆ। ਕਹਿੰਦਾ ਮੈਂ ਪਹਿਲੀ ਵਾਰੀ, ਅਸੀਂ 6 ਸਿੱਖ ਗਏ ਸੀ, ਅਸੀਂ ਆਪਣੇ 6 ਬੰਦੇ ਗਏ ਸੀ, ਅਤੇ ਉਹਨੂੰ ਅਸੀਂ ਦੱਸਿਆ ਸਿੱਖਿਜ਼ਮ ਬਾਰੇ ਐਂਡ ਹੀ ਵਾਜ਼ ਵੈਰੀ ਹੈਪੀ ਟੂ ਲਰਨ ਅਬਾਊਟ ਇਟ। ਅਤੇ ਕਹਿੰਦਾ ਦੱਸੋ ਮੈਂ ਤੁਹਾਡੇ ਕੀ ਕਰਾਂ। ਮੈਂ ਕਿਹਾ you can do one thing for us. When we walk on street, people call us Osama. Can you stop that? We get our identity. ਕਹਿੰਦਾ ਦੱਸੋ ਕੀ ਕਰਾਂ। ਮੈਂ ਕਿਹਾ ਸਾਡੇ ਸਿੱਖਾਂ ਦੀ ਆਈਡੈਂਟੀਟੀ ਵਾਸਤੇ ਸਾਡਾ ਸਭ ਤੋਂ ਆਈਕੋਨਿਕ ਫੈਸਟੀਵਲ ਜਿਹੜਾ ਵਿਸਾਖੀ, which is also ਖਾਲਸਾ ਸਿਰਜਣਾ ਦਿਵਸ, can we get that on the map of New Jersey? ਤੇ ਕਹਿੰਦਾ ਤੁਸੀਂ ਡਰਾਫਟ ਕਰਕੇ ਬਿੱਲ ਦਿਓ। ਅਸੀਂ ਉਹਨੂੰ ਡਰਾਫਟ ਕਰਕੇ ਬਿੱਲ ਦਿੱਤਾ April 14 ਨੂੰ ਸਿੱਖ ਡੇ ਡਿਕਲੇਅਰ ਕਰਨ ਵਾਸਤੇ, ਅਤੇ April ਦੇ ਮੰਥ ਨੂੰ ਸਿੱਖ ਮੰਥ ਡਿਕਲੇਅਰ ਕਰਨ ਵਾਸਤੇ। ਉਹ ਦੋਨੋਂ ਬਿੱਲ ਜਿਹੜੇ ਨੇ ਅਸੈਂਬਲੀ ਮੈਜੋਰਟੀ ਲੀਡਰ ਨਾਲ ਅਸੀਂ ਕੰਟੈਕਟ ਕੀਤਾ, ਫਿਰ ਅਸੀਂ ਸੈਨੇਟ ਪ੍ਰੈਜ਼ੀਡੈਂਟ ਨਾਲ ਕੀਤਾ ਹੀ ਸੀਗਾ, ਅਤੇ ਉਸ ਵੇਲੇ ਜਿਹੜੇ ਬਿੱਲ ਉਹ ਪਾਸ ਹੋ ਕੇ ਵਿਦਿਨ 2 or 3 weeks ਆਫਟਰ ਦੈਟ, ਆਈ ਐਮ ਟਾਕਿੰਗ 2018, ਅਤੇ ਉਹ ਬਿੱਲ ਜਿਹੜੇ ਸੀ they were signed as law, as evergreen laws in New Jersey. So this is the way how we did it. ਪੈਂਸਿਲਵੇਨੀਆ ਦਾ ਐਕਸਪੀਰੀਅੰਸ ਤੁਹਾਨੂੰ ਦੱਸ ਦਿੰਦਾ। ਪੈਂਸਿਲਵੇਨੀਆ 'ਚ ਵੀ ਜਗਰਾਜ ਸਿੰਘ ਇਸ ਤੋਂ ਵੀ ਪਹਿਲਾਂ ਹੀ ਕੰਮ ਕਰ ਰਹੇ ਸੀ, ਪਰ ਇੱਕ ਚੀਜ਼ ਜਿਹੜੀ ਸੀ, ਅਸੀਂ ਕਿਹਾ ਸੀ ਵੀ ਸਿੱਖਾਂ ਨੂੰ ਅਸੀਂ, ਸਾਡਾ ਸਾਰਿਆਂ ਦਾ ਗੋਲ ਹੈ ਟੂ ਗੈਟ ਸਿੱਖ ਨੇਸ਼ਨ, ਇਹ ਸੋਵਰਨ ਖਾਲਿਸਤਾਨ, ਪਰ ਇਹ ਹੈ ਵੀ ਅਸੀਂ ਸਿੱਧਾ ਜਾ ਕੇ ਉਹਨਾਂ ਦੇ ਗਲ 'ਚ ਖਾਲਿਸਤਾਨ ਦਾ ਫੱਟਾ ਨਹੀਂ ਪਾ ਸਕਦੇ। ਵੀ ਹੈਵ ਟੂ ਟੈਲ them who we are, what we stand for, and then once they understand us, then they will listen ਵੀ ਸਾਡੀਆਂ ਪ੍ਰੋਬਲਮਸ ਕਿਹੜੀਆਂ ਨੇ ਡੋਮੈਸਟਿਕਲੀ ਅਤੇ ਇੰਟਰਨੈਸ਼ਨਲੀ। ਹੁਣ ਅਸੀਂ ਇਸੇ ਕਰਕੇ ਫਿਰ ਅਸੀਂ ਪੈਂਸਿਲਵੇਨੀਆ ਦੇ ਵਿੱਚ ਵਿਸਾਖੀ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਲਿਆ ਸੀ 2019 ਦੇ ਵਿੱਚ, ਵੀ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ ਉਹਨੂੰ ਕੀ ਕਹਿੰਦੇ ਨੇ, ਐਂਟੀ ਸਿੱਖ ਰਾਈਟ ਕਹਿੰਦੇ ਨੇ। ਜਿਹੜੀ ਰਾਈਟਸ ਹੁੰਦੀਆਂ ਜਿਹੜੀਆਂ ਦੋ ਕਮਿਊਨਿਟੀਆਂ 'ਚ ਆਪਸ 'ਚ ਲੜਾਈ ਹੋਵੇ, ਦੈਟ ਵਾਜ਼ ਨਾਟ ਏ ਰਾਈਟ। ਉਹ ਗੌਰਮੈਂਟ ਦਾ ਪ੍ਰੋਪੇਗੈਂਡਾ ਇੰਡੀਆ ਦਾ। ਅਸੀਂ ਉਹਨੂੰ ਵੀ ਵਾਂਟ ਟੂ ਡਿਕਲੇਅਰ ਇਟ ਐਜ਼ ਅ ਜੈਨੋਸਾਈਡ। ਇਟ ਟੁੱਕ 100 years ਫਾਰ ਆਰਮੀਨੀਅਨਸ ਫਰੋਮ ਟਰਕਿਸ਼ ਨੇ ਉਹਨਾਂ ਦਾ ਜੈਨੋਸਾਈਡ ਕੀਤਾ। ਇਹ 100 ਸਾਲ ਬਾਅਦ ਉਹਨਾਂ ਦੀ ਰੈਕੋਗਨਾਈਜ਼ ਹੋਈ ਜੈਨੋਸਾਈਡ। ਸੋ ਇਟਸ ਅ ਲੌਂਗ ਰੋਡ ਟੂ ਗੈਟ ਇਟ ਫੈਡਰਲੀ ਇਸਟੈਬਲਿਸ਼। ਅਸੀਂ ਸਟੈਪ ਬਾਈ ਸਟੈਪ ਸਟੇਟਸ ਦੇ ਵਿੱਚ ਕਰਨਾ। ਅਸੀਂ ਫਿਰ ਪੈਂਸਿਲਵੇਨੀਆ ਦੇ ਵਿੱਚ ਜਿਹੜਾ ਪੈਂਸਿਲਵੇਨੀਆ ਅਸੈਂਬਲੀ ਨੇ ਉਹ ਬਿੱਲ ਜਿਹੜਾ which is very exhaustive bill which details everything about what happened to Sikhs on that, ਉਹ ਬਿੱਲ ਜਿਹੜਾ ਪਾਸ ਹੋਇਆ ਉਹਨੂੰ ਬ੍ਰਾਹਮਣ ਮੀਡੀਆ ਨੇ ਉਹਦਾ ਪੁਸ਼ਬੈਕ ਕੀਤੀ, ਬਟ ਇਟ ਡਿਡਨਟ ਵਰਕ। ਕਨੈਟੀਕਟ ਵਿੱਚ ਹੋਇਆ, ਕੈਲੀਫੋਰਨੀਆ ਵਿੱਚ ਹੋਇਆ। ਹੁਣ ਇਹ ਸਾਡਾ ਗੋਲ ਹੈ ਵੀ ਬਾਕੀ ਸਟੇਟਸ ਜਿਹੜੀਆਂ ਨੇ ਉਹਨਾਂ ਸਾਰੀਆਂ ਦੇ ਵਿੱਚ ਵੀ, ਲਾਈਕ ਯੂ ਐਸਕ ਦ ਕੁਐਸਚਨ ਹਾਊ ਟੂ ਡੂ ਇਟ, ਦੇयर इज नो ਮੈਜਿਕ bullet about it. All you got to do is meet the people and tell your cause. This country is built by immigrants and they listen to you. Okay, once you present the cause in a proper way, they'll work with you. So this is the way it works.
ਥੈਂਕ ਯੂ ਸੋ ਮਚ ਹਰਜਿੰਦਰ ਸਿੰਘ ਜੀ, ਜੁਗਰਾਜ ਜੀ, ਤੁਸੀਂ ਸਾਰਿਆਂ ਨੇ ਇੱਥੇ ਇਸ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਇਟਸ ਅ ਫੈਂਟੈਸਟਿਕ ਇਵੈਂਟ ਐਂਡ ਅ ਗ੍ਰੇਟ ਐਗਜ਼ਾਮਪਲ ਸਾਡੀ ਬਾਕੀ ਕਮਿਊਨਿਟੀ ਲਈ ਜੋ ਸਾਨੂੰ ਵੇਖ ਰਹੀ ਹੈ। ਕਹਿੰਦੇ ਆ ਇੱਥੇ ਕਹਾਵਤ ਹੈਗੀ ਅੰਗਰੇਜ਼ੀ ਦੀ, ਇਫ ਯੂ ਡੋਂਟ ਹੈਵ ਅ ਸੀਟ ਐਟ ਦ ਟੇਬਲ ਯੂ ਆਰ ਔਨ ਦ ਮੈਨਿਊ। ਸੋ ਇੱਥੇ ਅੱਜ ਇੱਕ ਟੇਬਲ ਤੇ ਸਾਡੀ ਆਪ ਦੀ ਸੀਟ ਬਣਾਉਣ ਲਈ ਇਹ ਇੱਕ ਕਦਮ ਚੁੱਕਿਆ ਗਿਆ। ਨਿਊਯਾਰਕ ਦੇ ਵਿੱਚ ਸਾਡੇ ਫੈਡਰਲ ਰਿਪਰੈਜ਼ੈਂਟੇਟਿਵ ਹਕੀਮ ਜੈਫਰੀਜ਼, ਕਾਂਗਰਸਮੈਨ ਹੂ ਰਿਪਰੈਜ਼ੈਂਟਸ ਅਸ ਇਨ ਵਾਸ਼ਿੰਗਟਨ DC, ਉਹਨਾਂ ਦੇ ਨਾਲ ਸਾਡੀ ਇੱਥੇ ਕਮਿਊਨਿਟੀ ਦੀ ਲੀਡਰਸ ਦੀ ਮੇਲ ਜੋਲ ਹੋਈ, ਉਹਨਾਂ ਦੇ ਨਾਲ ਗੱਲ ਕੀਤੀ। ਐਂਡ ਹਕੀਮ ਜੈਫਰੀਜ਼ ਡੈਫੀਨਿਟਲੀ ਲੈਫਟ ਹੀਅਰ ਇੰਪ੍ਰੈਸਡ ਵਿਥ ਦ ਸਿੱਖ ਕਮਿਊਨਿਟੀ ਆਫ ਨਿਊਯਾਰਕ। ਵੰਸ ਅਗੇਨ ਇਹ ਪਹਿਲਾ ਕਦਮ ਹੈ, ਲੇਕਿਨ ਕਦਮ ਤਾਂ ਚੁੱਕਣਾ ਪੈਂਦਾ ਹੈ, ਐਫਰਟ ਪਾਣੀ ਪੈਂਦੀ ਹੈ। ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਿੱਖ ਕੋਆਰਡੀਨੇਸ਼ਨ ਕਮੇਟੀ ਲਈ, ਸਾਡੇ ਹੋਰ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।